जिस बंदे नूं असीं 18 दा सैट दित्ता सीगा ओह बंदा कहिंदा वी मेरा सैट कोई लैके ना जावे। अच्छा, उहनूं 18 दित्ती ओह 37 सकौड़ नाल चल पईआं। ठीक है, ओह कहिंदा इह तां वी छोटा हो गया, मिस्त्री जी मैनूं सैट ओह दिओ जिहड़ा ट्रैक्टर नाल चलावे, कोई वड्डा दे दिओ थोड़ा जिहा, कोई मंग के ना ले जावे। उहनूं 20 दित्तीआं। सर साडीआं तवीआं, साडा मेन मोटिव ही इह आ कि असीं कस्टमर नूं चीप एंड बेस्ट दोनों दईए। बेस्ट किदां कि असीं 5 साल वारंटी दे रहे हां हर सारे प्रोडक्ट दी, बैरिंग शाफट एंड फ्रेमिंग। फ्रेमिंग ते तां साडी वारंटी 10 साल दी है। ठीक है, 10 साल वारंटी मैं रिटर्न च दिंदा जे कोई कस्टमर कहिंदा वी सानू लिखती रूप च दे दिओ। इक इवन इक इह वी गरंटी दिंदे आ, 6 मंथ बाय बैक गरंटी आ। जे भई साडी जो असीं शर्तां जो असीं अज जवानी बोल के कह रहे आ भई उस चीज़ ते तुसीं खरे नहीं उतरदे, असीं अपनी बाय बैक गरंटी दिंदे। ਵੀਰੋ ਅੱਜ ਜਿਹੜੀਆਂ ਤੁਹਾਨੂੰ ਤਵੀਆਂ ਦਿਖਾਉਣੀਆਂ ਨੇ ਇਸ ਵੀਡੀਓ ਦੇ ਵਿੱਚ, ਬਾਈ ਹੋਰੀ 1990 ਤੋਂ ਤਵੀਆਂ ਬਣਾ ਰਹੇ ਨੇ ਅਤੇ ਉਦੋਂ ਤੋਂ ਹੀ 40 HP ਟਰੈਕਟਰ ਤੋਂ ਬਾਈ ਹੋਰੀ 24 ਤਵੀਆਂ ਖਿਚਾ ਰਹੇ ਨੇਗੇ। ਕੀ ਇਸ ਤਕਨੀਕ ਦੇ ਪਿੱਛੇ ਕਾਰਨ ਆਗਾ ਆਪਾਂ ਜਾਣਦੇ ਹਾਂ। ਬਾਈ ਆਪਣੇ ਨਾਲ ਨੇਗੇ। ਮੈਂ ਇਸ ਟਾਈਮ ਖੜਾਂਗਾ ਧੰਜਲ ਐਗਰੀ ਵਰਕਸ ਪਿੰਡ ਗੁੜਾ ਦੇ ਵਿੱਚ, ਡਿਸਟ੍ਰਿਕਟ ਪੈਂਦਾ ਗਾ ਜਲੰਧਰ। ਅਤੇ ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਬਾਈ ਸਭ ਤੋਂ ਪਹਿਲਾਂ ਆਪਣਾ ਨਾਮ ਅਤੇ ਆਪਣੀ ਫਰਮ ਦੀ ਥੋੜ੍ਹੀ ਜਿਹੀ ਇੰਟਰੋਡਕਸ਼ਨ ਦਿਓ। ਮੇਰਾ ਨਾਮ ਮਨਪ੍ਰੀਤ ਸਿੰਘ ਜੀ, ਪਿੰਡ ਗੁੜਾ। ਫਰਮ ਦਾ ਨਾਮ ਹੈਗਾ ਜੀ ਧੰਜਲ ਐਗਰੀਕਲਚਰ ਵਰਕਸ ਜੀ। ਲੋਗੋ ਹੈਗਾ ਸਾਡਾ DAW ਦਾ ਜੀ। ਹਾਂਜੀ। ਅਤੇ ਕਿੰਨਾ ਟਾਈਮ ਹੋ ਗਿਆ ਡਿਸਕ ਵਾਲਾ, ਮਤਲਬ ਆਪਾਂ ਨੂੰ ਬਣਾਉਂਦੇ ਨੂੰ ਸੈੱਟ? ਡਿਸਕ ਦਾ ਭਾਅ ਜੀ 1990-92 ਤੋਂ ਠੀਕ ਹੈ ਸ਼ੁਰੂ ਹੋਇਆ ਆ ਐਰੋ ਬਣਾਉਣ ਦਾ। ਫਾਦਰ ਸਾਹਿਬ ਤੋਂ 1990 'ਚ ਬਣਾਈਆਂ ਸੀ ਪਹਿਲਾਂ 18 ਤਵੀਆਂ। ਠੀਕ ਹੈ। ਅਤੇ ਉਦੋਂ ਤੋਂ ਸ਼ੁਰੂ ਹੋਏ ਹਾਂ, ਪਹਿਲਾਂ 37 ਸਕੌਡ ਨਾਲ ਚਲਵਾਈਆਂ, 37 ਸਕੌਡ ਤੋਂ ਫਿਰ ਆਪਣੇ ਫੋਰਡ ਦੇ ਨਾਲ 3600 ਨਾਲ 20 ਦਿੱਤੀਆਂ। ਠੀਕ ਹੈ। ਉਸ ਤੋਂ ਬਾਅਦ 1997-98 ਤੱਕ ਆਉਂਦੇ ਨੇ 5911 ਨਾਲ 24 ਤਵੀਆਂ ਦੇ ਦਿੱਤੀਆਂ ਸੀਗੀਆਂ ਅਸੀਂ। ਠੀਕ ਹੈ, ਉਸ ਵੇਲੇ ਤੱਕ। ਅਤੇ ਇੱਕ ਨਾ ਅਸੀਂ ਬੈਠੇ ਇੱਥੇ ਚਾਹ ਪੀਣ ਵੇਲੇ ਗੱਲਬਾਤ ਕਰ ਰਹੇ ਸੀ, ਬਾਈ ਹੋਰੀ ਕਹਿੰਦੇ ਸਾਡੇ ਕੋਲ 20 ਤੋਂ ਛੋਟਾ ਸੈੱਟ ਹੀ ਨਹੀਂ ਹੈਗਾ। ਮਤਲਬ ਜੇ ਛੋਟਾ ਸੈੱਟ ਅਸੀਂ ਬਣਾਉਂਦੇ ਨਹੀਂ, ਬਣਾਉਂਦੇ ਨਹੀਂ, ਕਿਉਂਕਿ ਸਾਡੀ ਜਿਹੜੀ ਟੈਕਨੀਕ ਆ ਵੀ ਹੈਰੋ ਪਾੜੇ ਤੋਂ ਬਾਹਰ ਚੱਲੇ। ਸਾਡੀ ਪਹਿਲਾਂ ਤੋਂ ਹੀ ਸੋਚ ਆ ਜਦੋਂ ਸੈੱਟ ਹੈਰੋ ਪਾੜੇ ਤੋਂ ਬਾਹਰ ਚੱਲੂਗੀ ਉਹਦੇ ਤਵੇ ਬਰਾਬਰ ਘਸਣਗੇ। ਇਹਦੇ ਕਰਕੇ ਅਸੀਂ ਹੈਰੋ ਨੂੰ ਪਹਿਲਾਂ ਤੋਂ ਹੀ ਇਸ ਹਿਸਾਬ ਨਾਲ ਸੈਟਿੰਗ ਦਿੰਦੇ ਆ ਰਹੇ ਹਾਂ ਕਿ ਟਰੈਕਟਰ ਦਾ ਟਾਇਰ ਕਦੀ ਵੀ ਖਾਲੀ 'ਚ ਨਾ ਗਿਰੇ। ਅੱਛਾ। ਜਿਹਦੇ ਕਰਕੇ ਪਰਫੋਰਮੈਂਸ ਅਤੇ ਖੇਤ ਦਾ ਲੈਵਲ ਕਦੀ ਨਾ ਵਿਗੜੇ। ਠੀਕ ਹੈ। ਉਹਦੇ ਨਾਲ ਕੀ ਹੁੰਦਾ, ਜਦੋਂ ਖੇਤ ਦਾ ਲੈਵਲ ਨਹੀਂ ਵਿਗੜਦਾ, ਟਰੈਕਟਰ ਪੱਧਰੇ ਥਾਂ ਚੱਲਦਾ, ਬਾਹਰ ਚੱਲਦਾ, ਸਲਿੱਪੇ 'ਚ ਘੱਟ ਜਾਂਦੀ ਆ, ਖੇਤ ਦਾ ਲੈਵਲ ਨਹੀਂ ਵਿਗੜਦਾ, ਤਵੇ ਨਹੀਂ ਵੱਧ ਘੱਟ ਘੱਸਦੇ, ਫਰੇਮ ਦੇ ਵਿੱਚ ਢਿੱਲ ਨਹੀਂ ਵੱਧ ਘੱਟ ਪੈਂਦੀ। ਫਰੇਮ ਦੇ ਵਿੱਚ ਅਸੀਂ ਪਹਿਲਾਂ ਤੋਂ ਹੀ ਬੁਸ਼ ਲਗਾ ਰਹੇ ਹਾਂ ਫਰੇਮ ਦੇ ਵਿੱਚ, ਤਾਂ ਕਿ ਢਿੱਲ ਪਵੇ ਨਾ ਉਹਦੇ ਵਿੱਚ। ਠੀਕ ਹੈ। ਉਹਦੇ ਨਾਲ ਤਵਿਆਂ ਨੂੰ ਤਵੀਆਂ ਆਪਣੇ ਆਪ ਹੀ ਬੈਲੈਂਸ ਕਰਦੀਆਂ ਵੀ ਵੱਧ ਘੱਟ ਲੱਗਣਾ ਹੀ ਨਾ। ਠੀਕ ਹੈ। ਉਹ ਪਹਿਲਾਂ ਤੋਂ ਹੀ ਅਸੀਂ ਉਹਦੀ ਇਸ ਹਿਸਾਬ ਨਾਲ ਚੱਲਦੇ ਆ ਰਹੇ ਹਾਂ ਵੀ ਉਹੀ ਇੱਕ ਟੈਕਨੀਕ ਨੂੰ ਆਪਣੇ ਫਾਦਰ ਸਾਹਿਬ ਤੋਂ ਲੈ ਲਿਆ, ਉਸੇ ਗੁਣ ਨੂੰ ਫੜ ਕੇ ਚੱਲੇ ਹੋਏ ਹਾਂ। ਠੀਕ ਹੈ। ਅਤੇ ਅੱਜ ਤੱਕ ਇੱਥੇ ਤੱਕ ਪਹੁੰਚ ਗਏ ਹਾਂ ਵੀ ਮਾਲਕ ਦੀ ਕਿਰਪਾ ਨਾਲ, ਉਹ ਆਪਣੇ ਆਪ ਸੋਝੀ ਬਖਸ਼ਦਾ ਮਾਲਕ। ਫਿਰ ਬਿਲਕੁਲ ਉਹ ਇੰਪਰੂਵਮੈਂਟ ਹੁੰਦੀ, ਇੰਪਰੂਵਮੈਂਟ ਆਉਂਦੀ ਰਹਿੰਦੀ ਆ। ਉਹ ਕੁਛ ਆਪਣੇ ਬਾਪ, ਇੱਕ ਹੋਰ ਵੱਡਾ ਬੈਨੀਫਿਟ ਆ ਕਿ ਅਸੀਂ ਜ਼ਿਮੀਦਾਰ ਹਾਂ। ਜ਼ਿਮੀਦਾਰ ਹੋਣ ਕਰਕੇ ਇੱਕ ਜ਼ਿਮੀਦਾਰ ਦੀ ਮੁਸੀਬਤ ਨੂੰ ਬਹੁਤ ਬਖੂਬੀ ਸਮਝਦੇ ਹਾਂ ਵੀ ਜ਼ਿਮੀਦਾਰ ਨਾਲ ਆਹ ਕੁਛ ਹੋਣਾ। ਖੁਦ ਖੇਤੀ ਕਰਦੇ ਕਰਕੇ ਬੰਦਾ ਟੈਸਟਿੰਗ ਵੀ, ਆਪਾਂ ਕਹਿ ਦਈਏ ਵੀ ਕੰਪਨੀਆਂ ਤੋਂ ਉਨੀ ਨਹੀਂ ਹੁੰਦੀ ਜਿੰਨੀ ਤੁਸੀਂ ਕਰਦੇ। ਅਸੀਂ ਤਾਂ ਟੈਸਟਿੰਗ ਸਮਝ ਲਓ ਵੀ ਹਰ ਰੋਜ਼ ਦੀ ਟੈਸਟਿੰਗ ਆ। ਹਰ ਰੋਜ਼ ਦੀ ਟੈਸਟਿੰਗ ਆ। ਬਾਕੀ ਸਾਨੂੰ ਕਸਟਮਰ ਵੀ ਸਾਡੇ ਨਾਲ ਇੱਦਾਂ ਦਾ ਜੁੜਿਆ ਆ, ਕੁਛ ਚੀਜ਼ਾਂ ਜ਼ਰੂਰੀ ਨਹੀਂ ਆਪਾਂ ਅਸੀਂ ਸਿੱਖਦੇ ਹਾਂ, ਕਸਟਮਰ ਵੀ ਸਾਨੂੰ ਸਿਖਾਉਂਦਾ। ਇੱਕ ਜਿਵੇਂ ਇਕੱਲਾ ਮਿਸਤਰੀ ਹੋਣ ਦੇ ਨਾਤੇ ਮੈਂ ਇਸ ਚੀਜ਼ ਨੂੰ ਕਹਾਂ, ਮੈਂ ਕਸਟਮਰ ਰਿਵਿਊ ਛੱਡ ਦਵਾਂ ਪਿੱਛੇ ਨਾ, ਅਸੀਂ ਕਸਟਮਰ ਦਾ ਰਿਵਿਊ ਵੀ ਲੈਂਦੇ ਹਾਂ, ਕਸਟਮਰ ਦੀ ਬੇਸਿਕ ਨੀਡ ਦੇਖਦੇ ਹਾਂ, ਉਹਦੇ ਕਰਕੇ ਅਸੀਂ ਅੱਜ ਇੱਥੇ ਤੱਕ ਪਹੁੰਚੇ ਹਾਂ। ਜਿਹੜਾ ਸੈੱਟ ਬਣਾਇਆ ਜਿਹਦੇ ਕਰਕੇ ਆਪਾਂ ਤੁਹਾਨੂੰ ਬੁਲਾਇਆ, ਇਹ ਇੱਕ ਬੇਸਿਕ ਨੀਡ ਕਸਟਮਰ ਦੀ ਸਾਰੇ ਤਰ੍ਹਾਂ ਦੀ ਆ। ਕਿਤੇ ਬਾਰ ਭੀੜੇ ਆ, ਕਿਸੇ ਦੇ ਗਲੀ ਭੀੜੀ ਆ, ਇਹ ਸਾਰੇ ਥਾਂ 'ਤੇ ਜਾਊਗਾ ਵੀ, ਵੱਡੇ ਤੋਂ ਵੱਡੇ ਟਰੈਕਟਰ ਦੇ ਨਾਲ ਵੀ ਚੱਲੂਗਾ ਅਤੇ ਛੋਟੇ ਤੋਂ ਛੋਟਾ। ਇਹ ਸੈੱਟ ਨੂੰ 3 ਤਰੀਕਿਆਂ ਨਾਲ ਆਪਾਂ ਚਲਾ ਸਕਦੇ ਹਾਂ। ਠੀਕ ਹੈ। ਪਹਿਲਾਂ ਤਾਂ ਇਹਨੂੰ ਆਪਾਂ ਜੇ ਹਾਈਡ੍ਰੋਲਿਕ ਚਲਾਉਣਾ, ਠੀਕ ਹੈ, ਇਹ ਪਿੱਛੇ ਟਾਇਰ ਹੈਗੇ ਨੇ, ਠੀਕ ਹੈ ਜੀ। ਜੇਕਰ ਬਾਈ ਦੀ ਵੇ ਇੱਕ ਬੰਦੇ ਕੋਲ ਟਰੈਕਟਰ 2 ਤਰ੍ਹਾਂ ਦੇ ਨੇ, ਇੱਕ ਨਾ ਉਹ ਹਾਈਡ੍ਰੋਲਿਕ ਚਲਾਉਣਾ ਚਲਾਉਂਦਾ ਪਰ ਦੂਜੇ ਤੋਂ ਉਹਦੇ ਕੋਲ ਟਰੈਕਟਰ ਦੀ ਹਾਈਡ੍ਰੋਲਿਕ ਦੀ ਸੈਟਿੰਗ ਹੈ ਨਹੀਂ ਗੀ, ਫਿਰ ਇਕੱਲੀਆਂ ਇਹਦੀਆਂ ਪਿੰਸ ਨਿਕਲ ਜਾਂਦੀਆਂ, ਇੱਕ ਇਹ ਪਿੰਸ ਨਿਕਲੂਗੀਆਂ, ਠੀਕ ਹੈ, ਇੱਕ ਇਹ ਪਿੰਸ ਨਿਕਲੂਗੀਆਂ, ਜੈਕ ਨਿਕਲ ਜੂਗਾ, ਸਾਰਾ ਮੈਨੂਅਲ ਹੋ ਜਾਣਾ ਇਹਨੇ। ਓਕੇ। ਇਹਨੂੰ ਮੈਨੂਅਲ ਕਰਕੇ ਇਹੀ ਟਾਇਰ ਆਪਣਾ ਇਹੀ ਟਾਇਰਾਂ ਨੂੰ ਖੋਲ ਕੇ ਆਪਾਂ ਇਸ ਬੰਨੇ ਲਾ ਦੇਣਾ, ਇੱਕ ਇਸ ਬੰਨੇ ਲੱਗ ਜਾਣਾ, ਇੱਕ ਉਸ ਬੰਨੇ, ਠੀਕ ਹੈ, ਠੀਕ ਹੈ ਜੀ। ਉਸ ਬੰਨੇ ਲੱਗ ਕੇ ਉਹੀ ਜਿਹੜੀ ਹੁੱਕ ਆ ਉਹਨੂੰ ਇੱਧਰ ਲੱਗ ਜਾਣਾ। ਅੱਛਾ। ਹੁੱਕ ਇੱਧਰ ਲੱਗ ਗਈ ਤਾਂ ਇਹ ਸੈੱਟ ਨੇ ਟਰਾਲੀ ਟਾਈਪ ਹੋ ਜਾਣਾ, ਜਿੱਦਾਂ ਆਪਾਂ ਖੇਤ ਵਿੱਚ ਟਰਾਲੀਆਂ ਲੈ ਕੇ ਜਾਂਦੇ ਹਾਂ। ਓਕੇ। ਉੱਦਾਂ ਜਾਊਗੀਆਂ। ਠੀਕ ਹੈ। ਮਤਲਬ ਇਹਨਾਂ ਨੇ
फिर इनू आपां ये सारा कुछ टायर भी उतार दईए इनू लिंकेज दे विच भी अप कर सकदे ठीक है जिवें कड़ीसमी आपां कहदे ने हां तू जानियां चक के आ चलूगियां तू ठीक है निक्कियां निक्कियां गल्लां इहदे विच होर महीने दी आपां गल करिए ਉਹ ਦੂਜਾ ਕੁਐਸਚਨ ਮੈਂ ਬਾਅਦ ਚ ਪੁੱਛਦਾਂਗਾ ਇੱਕ ਤਾਂ ਤੁਸੀਂ ਫਰੇਮ ਵਧੀਆ ਲਗਾਤਾ ਮੈਨੂੰ ਲੱਗਦਾ ਬਾਜੀ ਫਰੇਮ ਬਾਜੀ ਪਤਾ ਕਿੱਦਾਂ ਆਵਾਗਾਉਣ ਉੱਦੇ ਨਹੀਂ ਭਾਰਾ ਕੀਤਾ ਹਾਂ ਜਿੱਥੇ ਲੋੜ ਆ ਹੁਣ ਮੰਨ ਲਓ ਰੇਤਲੀ ਜ਼ਮੀਨ ਆ ਰੇਤਲੀ ਜ਼ਮੀਨ ਤੇ ਤਵੀਆਂ ਨੇ ਪਹਿਲਾਂ ਹੀ ਜ਼ਿਆਦਾ ਲੱਗ ਜਾਣਾ ਹਾਂ ਜਦੋਂ ਉਹਨਾਂ ਨੂੰ ਪ੍ਰੋਪਰ ਐਂਗਲ ਨਹੀਂ ਮਿਲੂਗਾ ਖੁੱਲਣ ਲਈ ਤੇ ਉਹ ਮਿੱਟੀ ਨੂੰ ਰੋਲ ਨਹੀਂ ਕਰੂਗੀਆਂ ਪਲਟਾ ਕੇ ਨਹੀਂ ਸਿੱਟੂਗੀਆਂ ਜਿਹੜੀ ਸਾਡੀ ਹੈਰ ਉਹ ਵੱਧ ਖੁੱਲਦੀ ਆ ਆਮ ਹੈਰੇ ਨਾਲ ਠੀਕ ਹੈ ਜਿਹਦੇ ਕਰਕੇ ਪਲਟਾਉਂਦੀ ਜ਼ਿਆਦੇ ਆ ਠੀਕ ਹੈ ਜਦੋਂ ਪਲਟਾਉਂਦੀ ਆ ਬਰੀਕ ਵੀ ਵੱਧ ਮਿੱਟੀ ਕਰਦੀ ਆ ਇਹਦੇ ਵਿੱਚ ਇਹਦੇ ਕਰਕੇ ਇਹ ਡੂੰਘਾਈ ਵੱਧ ਲੈ ਜਾਂਦੀ ਐਂਗਲ ਜ਼ਿਆਦਾ ਖੁੱਲਣਾ ਆਮ ਹੈਰੋ ਦੇ ਵਿੱਚ ਫਿਕਸ ਐਂਗਲ ਹੁੰਦਾ ਸੈਂਟਰ ਬੈਰਿੰਗ ਦੇ ਵਿੱਚ ਫਿਕਸ ਐਂਗਲ ਹੁੰਦਾ ਜਿਹਦੇ ਕਰਕੇ ਇੱਕ ਲਿਮਿਟਿਡ ਪਟਾਈ ਤੱਕ ਆਪਾਂ ਸੀਮਿਤ ਰਹਿ ਜਾਂਦੇ ਇਹਦੇ ਵਿੱਚ ਕੋਈ ਪਟਾਈ ਦਾ ਅੰਤ ਨਹੀਂ ਆ ਜੇ ਬਾਈ ਦੀ ਵੇ ਆਪਾਂ ਨੂੰ ਪਟਾਈ ਘੱਟ ਲੱਗਦੀ ਆਪਾਂ ਵਜਨ ਰੱਖ ਕੇ ਪਟਾਈ ਹੋਰ ਲੈ ਸਕਦੇ ਹਾਂ ਜਿਹਦੇ ਨਾਲ ਐਂਗਲ ਤਾਂ ਆਪਾਂ ਦੇ ਹੀ ਰਹੇ ਹਾਂ ਉਹ ਤੋਂ ਵਜਨ ਵੀ ਦੇ ਰਹੇ ਹਾਂ ਤੇ ਜਿਹੜੀ ਗੱਲ ਮੈਂ ਪੁੱਛਦਾ ਪੁੱਛਦਾ ਫਰੇਮ ਤੇ ਆ ਗਿਆ ਸੀਗਾ ਉਹ ਇਹ ਸੀਗੀ ਵੀ ਨੋਰਮਲੀ ਆਪਾਂ ਗੱਲ ਕੀਤੀ ਵੀ ਤੁਸੀਂ ਆਪਣੇ ਤਾਂ ਚਲੋ ਨੋਰਮਲੀ ਚੱਲਦੇ ਸੀ 14 ਜਾਂ 16 ਦੇ ਜਾਂ 18 ਦੇ ਸੈੱਟ ਹਾਂਜੀ ਤੁਸੀਂ 20 ਵਾਲਾ ਸੈੱਟ ਕਿੰਨੇ ਕਿਹੜੇ ਸਾਲ ਤੋਂ ਚਲਵਾਇਆ ਸੀ 20 ਵਾਲਾ ਸੈੱਟ ਜੀ ਅਸੀਂ ਬਣਾਇਆ 1993 ਦੇ ਵਿੱਚ ਤੇ ਜਿਹੜਾ ਅੱਜ ਆਪਾਂ ਇਹ ਸੈੱਟ ਬਣਾਇਆ ਗਾ ਇਹ ਇਹਦੀ ਗਿਣਤੀ ਕੀ ਹੈ 93 ਦੇ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ 93 ਦੇ ਵਿੱਚ ਵੀ ਸਟੋਰੀ ਕੀ ਸੀ ਉਹਦੀ ਜਿਸ ਬੰਦੇ ਨੂੰ ਅਸੀਂ 18 ਦਾ ਸੈੱਟ ਦਿੱਤਾ ਸੀਗਾ ਉਹ ਬੰਦਾ ਕਹਿੰਦਾ ਬਈ ਮੇਰਾ ਸੈੱਟ ਕੋਈ ਲੈ ਕੇ ਨਾ ਜਾਵੇ ਅੱਛਾ ਉਹਨੂੰ 18 ਦਿੱਤੀ ਉਹ 37 ਸਕਵਾਡ ਨਾਲ ਚੱਲ ਪਈਆਂ ਠੀਕ ਹੈ ਉਹ ਕਹਿੰਦਾ ਇਹ ਤਾਂ ਵੀ ਛੋਟਾ ਹੋ ਗਿਆ ਮਿਸਤਰੀ ਜੀ ਮੈਨੂੰ ਸੈੱਟ ਉਹ ਦਿਓ ਜਿਹੜਾ ਟਰੈਕਟਰ ਨਾਲ ਚਲਾਵੇ ਕੋਈ ਵੱਡਾ ਦੇ ਦਿਓ ਥੋੜਾ ਕੋਈ ਮੰਗ ਕੇ ਨਾ ਲੈ ਜਾਵੇ ਉਹਨੂੰ 20 ਦੇਤੀਆਂ 3600 ਫੋਟ ਠੀਕ ਹੈ ਤੇ ਉਹ ਇੱਕ ਦਿਨ ਫਿਰ ਇਸੇ ਹੀ ਤਰੀਕੇ ਦਾ ਹੋਇਆ ਕੰਮ ਵੀ ਸਾਨੂੰ 24 ਤਵੀਆਂ ਦੇਣੀਆਂ ਪਈਆਂ 6911 ਨਾਲ ਅੱਛਾ ਉਹ ਕਸਟਮਰ ਕਹਿੰਦਾ ਪਹਿਲਾਂ ਉਹਨੂੰ 22 ਦਿੱਤੀਆਂ ਸੀ 20 ਤੋਂ 22 ਗਏ 22 ਤੋਂ 24 ਉਸੇ ਇੱਕੋ ਹੀ ਕਸਟਮਰ ਦੇ ਨਾਲ ਹੀ ਜਾਣੀ ਕਿ ਆਪਾਂ ਵੱਧਦੇ ਗਏ ਹਾਂ ਹਾਂਜੀ ਇਹ ਦੋ ਤਰੀਕੇ ਨਾਲ ਰੋਡ ਤੇ ਜਾ ਸਕਦਾ ਇੱਕ ਤਾਂ ਟਰਾਲੀ ਟਾਈਪ ਠੀਕ ਹੈ ਇੱਕ ਇਹਨੂੰ ਲਿੰਕੇਜ ਕਰਕੇ ਓਕੇ ਹਾਂਜੀ ਇਹ ਕਿੰਨੇ ਦਾ 20 ਦਾ ਇਹ 22 ਦਾ ਸੈੱਟ ਇਹ 22 ਦਾ ਸੈੱਟ ਇਹ ਨਾਰਮਲ ਇਹ ਸਾਡਾ ਸਟਾਰਟਿੰਗ ਮਾਡਲ 22 ਵਾਲਾ ਕਿਹੜੇ ਵਾਸਤੇ ਬਣਾਇਆ ਇਹ ਕੋਈ ਵੀ 55 HP ਠੀਕ ਹੈ ਜਿਹਨੂੰ 16 ਨੰਬਰ ਦਾ ਟਾਇਰ ਲੱਗਦਾ ਜੀ ਠੀਕ ਹੈ ਉਹਨੂੰ ਅਸੀਂ 22 ਤਵੀਆਂ ਰეკਮੈਂਡ ਕਰਦੇ ਆ ਚਾਹੇ 50 ਹੋ ਚਾਹੇ ਚਾਹੇ 50 HP ਦਾ 52 HP ਦਾ 52 ਕੈਟਾਗਰੀ ਜਿੱਦਾਂ ਜੌਨ ਡੀਅਰ ਆ 52 HP ਕੈਟਾਗਰੀ ਦੇ ਵਿੱਚ 16 ਦੇ ਟਾਇਰ ਲੱਗ ਜਾਂਦੇ ਆ ਤੇ ਅਰਜਨ ਆ ਉਹਦੇ ਵਿੱਚ 60 HP ਕੈਟਾਗਰੀ ਤੋਂ ਲੱਗਦੇ ਆ ਸਵਰਾਜ ਦੇ ਵਿੱਚ 60 HP ਕੈਟਾਗਰੀ 'ਚ ਲੱਗਦੇ ਆ ਬਿਲਕੁਲ ਉਸ ਦੇ ਵਿੱਚ ਅਸੀਂ 22 ਤਵੀਆਂ ਹੀ ਰეკਮੈਂਡ ਕਰਾਂਗੇ ਤੇ ਸਵਰਾਜ 855 16 ਦੇ ਟਾਇਰਾਂ ਦੇ ਵਿੱਚ ਵੀ ਆਉਂਦਾ ਗਾ ਉਹਨੂੰ ਤਾਂ ਅਸੀਂ 22 ਰეკਮੈਂਡ ਕਰਾਂਗੇ ਉਹਨੂੰ 22 ਰეკਮੈਂਡ ਜਿਹੜਾ 14 ਦੇ ਟਾਇਰਾਂ 'ਚ ਉਹਨੂੰ ਅਸੀਂ 20 ਵੀ ਰეკਮੈਂਡ ਕਰਦੇ ਹਾਂ 22 ਵੀ ਰეკਮੈਂਡ ਕਰਦੇ ਠੀਕ ਹੈ ਵੈਸੇ ਸਵਰਾਜ 735 ਤੋਂ ਲੈ ਕੇ 55 ਤੱਕ ਅਸੀਂ 20 ਤਵੀਆਂ ਹੀ ਰეკਮੈਂਡ ਕਰਦੇ ਹਾਂ ਕਿਉਂਕਿ ਟਾਇਰ ਦਾ ਜਿਹੜੀ ਵਿੜਤ ਆ ਉਹ 14 ਤੱਕ ਹੀ ਆਉਂਦੀ 13-14 ਉਹਦੇ ਹਿਸਾਬ ਨਾਲ ਤੇ ਇਹ ਜਿਹੜੀਆਂ ਆਹ 24 ਵਾਲਾ ਸੈੱਟ ਆ 24 ਦਾ ਨਾ ਇਹ ਹਾਂਜੀ 24 ਦਾ ਜੀ ਇਹ ਇਹ ਕਿੰਨੇ HP ਵਾਲਾ ਟਰੈਕਟਰ ਵਾਸਤੇ ਇਹਦੇ ਲਈ ਕੋਈ ਵੀ 55 HP 60 HP 63 HP ਉਹ ਕਿਸੇ ਨਾਲ ਵੀ ਚੱਲ ਸਕਦੀਆਂ ਇਹ ਨਾਰਮਲ ਚੱਲਦੀਆਂ ਤੇ ਇੱਕ ਚੀਜ਼ ਦੀ ਆਪਾਂ ਜੇ ਗੱਲ ਹੋਰ ਕਰੀਏ ਵੀ ਹੁਣ ਪੰਜਾਬ ਦੇ ਵਿੱਚ 70-75-65 HP ਵਾਲੇ ਆਮ ਹੀ ਹੋ ਗਏ ਟਰੈਕਟਰ ਤੇ ਜੇ ਕੋਈ ਇਦੋਂ ਵੱਡੇ ਸੈੱਟ ਬਣਵਾਉਣਾ ਚਾਹੁੰਦਾ ਸਰ ਮੇਰੇ ਕੋਲ ਯੂਪੀ ਤੱਕ ਵਿੱਚ ਮੇਰੇ ਕੋਲ 36 ਤਵੀਆਂ ਤੱਕ ਅਸੀਂ ਆਪਾਂ ਦਿੱਤੀਆਂ ਹੁਣ ਤੱਕ ਤੇ ਜਿਹੜੀਆਂ 36 ਤਵੀਆਂ ਇਸ ਵੇਲੇ ਸਾਡੀਆਂ 75 HP 50-75 ਤੇ 7500 ਹੋਲੈਂਡ ਨਾਲ ਚੱਲਦੀਆਂ ਇੱਕ 50-75 ਜੌਨ ਡੀਅਰ ਤੇ ਇੱਕ 7500 ਹੋਲੈਂਡ ਤੇ 32 ਤਵੀਆਂ ਕਾਮਨ ਆ ਸਰ ਪਰ ਕਾਮਨ ਇੱਦਾਂ ਆ ਕਾਮਨ ਦੇ ਵਿੱਚ ਹਾਈਡ੍ਰੋਲਿਕ ਨਹੀਂ ਬਣਦਾ ਉਹ ਜ਼ਿਆਦਾ ਵੱਡਾ ਹੋ ਜਾਂਦਾ ਫਿਰ ਫੋਲਡਿੰਗ ਚਾਹੀਦੀ ਆ ਉੱਥੇ ਇਸ ਕਰਕੇ ਅਸੀਂ ਉਹਨੂੰ ਹਾਈਡ੍ਰੋਲਿਕ ਦੇ ਵਿੱਚ ਨਹੀਂ ਬਣਾਇਆ ਟਰਾਲੀ ਟਾਈਪ ਦੇ ਵਿੱਚ ਇਸ ਮਾਡਲ ਦੇ ਵਿੱਚ ਅਸੀਂ ਉਹ ਬਣਾਈਆਂ ਬਣਾ ਰਹੇ ਹਾਂਜੀ 32 ਤਵੀਆਂ 36 ਤਵੀਆਂ ਇਸ ਮਾਡਲ ਦੇ ਵਿੱਚ ਬਣਾ ਦਿੱਤੀ ਤੇ ਮੈਕਸੀਮਮ ਕਿੱਥੇ ਤੱਕ ਮੈਕਸੀਮਮ ਜੀ ਹੁਣ ਅਸੀਂ ਇੱਕ ਸੈੱਟ ਬਣਾ ਰਹੇ ਹਾਂ ਜੀ 40 ਤਵੀਆਂ ਦਾ ਠੀਕ ਹੈ
ਤੇ ਉਹ ਤੁਹਾਨੂੰ ਹੋ ਸਕਦਾ ਵੀ ਇੱਕ ਵਾਰੀ ਫੇਰ ਸੱਦੀਏ ਵੀਡੀਓ ਬਣਾਉਣ ਲਈ, ਉਹ ਵੀ ਆਪਾਂ ਦਿਖਾਵਾਂਗੇ ਸਾਰਿਆਂ ਨੂੰ, ਤੇ 40 ਤਵੀਆਂ ਆਪਾਂ ਆਉਂਦੇ ਸਮੇਂ 'ਚ ਆਪਾਂ ਤੁਹਾਨੂੰ ਫੇਰ ਸੱਦਾਂਗੇ ਤੇ ਆਪਾਂ ਉਹਦੀ ਵੀਡੀਓ ਬਣਾਵਾਂਗੇ। ਤੇ ਹੋਰ ਇਹਦੇ ਵਿੱਚ ਕੋਈ ਤਕਨੀਕੀ ਗੱਲਾਂ ਆਪਣੀਆਂ ਰਹਿ ਗਈਆਂ ਹੁਣ ਤਵੀਆਂ ਦੇ ਵਿੱਚ? ਸਾਰੇ ਜਿੱਥੇ ਵੀ ਸਾਡੇ ਬੁਸ਼ ਲੱਗਦਾ ਉਹ CNC ਤੇ ਬਣ ਕੇ ਲੱਗਦਾ, ਹੱਬ ਸਾਡੀ ਸਾਰੀ CNC ਤੇ ਬਣਦੀ ਆ, ਤੇ ਇਹਦੇ ਇੰਟਰਨਲ ਵੀ ਇਹਦੇ ਵਿੱਚ ਵੀ ਇਸ ਪੁਆਇੰਟ ਦੇ ਵਿੱਚ ਵੀ ਬੁਸ਼ ਲੱਗਾ ਹੋਊਗਾ, ਥੱਲੇ ਉੱਪਰ ਟਿੱਕੀ ਲੱਗੀ ਹੋਊਗੀ ਬੁਸ਼ ਦੇ ਲਈ, ਤਾਂ ਉਹਨੂੰ ਹੈਵੀ ਕੀਤਾ ਆ, ਜਿਹੜਾ ਉੱਧਰ ਮੇਨ ਪੁਆਇੰਟ ਆ ਉੱਥੇ ਬੁਸ਼ ਲੱਗਾ ਹੋਊਗਾ। ਤੇ ਜਿੰਨੇ ਸਾਡੇ ਇਹ ਵੀ ਚੀਜ਼ ਆ ਇਹਨਾਂ ਦੇ ਵਿੱਚ ਵੀ ਬੁਸ਼ ਲਾਇਓ ਆ, ਨਹੀਂ ਤਾਂ ਇੱਥੇ ਅਸੀਂ ਬਿਨਾਂ ਬੁਸ਼ ਲਾਇਆਂ ਤੋਂ ਵੀ ਕੰਮ ਚਲਾ ਸਕਦੇ, ਪਰ ਨਹੀਂ ਹਰੇਕ ਜਗ੍ਹਾ ਬੁਸ਼ ਲੱਗਾ। ਅਤੇ ਬਾਕੀ ਬਾਈ ਜੇ ਆਪਾਂ ਗੱਲ ਕਰੀਏ ਇਹਨਾਂ ਦੇ ਪ੍ਰਾਈਜ਼ ਵਗੈਰਾ ਦੀ ਤਵੀਆਂ ਦੇ, ਤਾਂ ਇਹਦਾ ਕਿਵੇਂ ਆਮ ਬੰਦੇ ਦੀ ਪਹੁੰਚ ਦੇ ਵਿੱਚ ਹੁੰਦੀਆਂ ਨੇਗੀਆਂ? ਸਰ ਸਾਡੀਆਂ ਤਵੀਆਂ, ਸਾਡਾ ਮੇਨ ਮੋਟਿਵ ਹੀ ਇਹ ਆ ਕਿ ਅਸੀਂ ਕਸਟਮਰ ਨੂੰ ਚੀਪ ਐਂਡ ਬੈਸਟ ਦੋਨੋਂ ਦੇਈਏ। ਬੈਸਟ ਕਿੱਦਾਂ ਕਿ ਅਸੀਂ 5 ਸਾਲ ਵਾਰੰਟੀ ਦੇ ਰਹੇ ਹਾਂ ਹਰ ਸਾਰੇ ਪ੍ਰੋਡਕਟ ਦੀ, ਬੈਰਿੰਗ ਸ਼ਾਫਟ ਐਂਡ ਫਰੇਮਿੰਗ। ਫਰੇਮਿੰਗ 'ਤੇ ਤਾਂ ਸਾਡੀ ਵਾਰੰਟੀ 10 ਸਾਲ ਦੀ ਹੈ, ਠੀਕ ਹੈ, 10 ਸਾਲ ਵਾਰੰਟੀ ਮੈਂ ਰਿਟਰਨ 'ਚ ਦਿੰਦਾ ਜੇ ਕੋਈ ਕਸਟਮਰ ਕਹਿੰਦਾ ਵੀ ਸਾਨੂੰ ਲਿਖਤੀ ਰੂਪ 'ਚ ਦੇ ਦਿਓ। ਇੱਕ ਈਵਨ ਇੱਕ ਇਹ ਵੀ ਗਰੰਟੀ ਦਿੰਦੇ ਹਾਂ, 6 ਮੰਥ ਬਾਏ ਬੈਕ ਗਰੰਟੀ ਆ, ਜਿਹਦੇ ਵਿੱਚ ਤੁਹਾਡੇ ਬਿਲਿੰਗ 'ਤੇ 12% ਟੈਕਸ ਕੱਟ ਕੇ ਬਾਕੀ ਪੇਮੈਂਟ ਰਿਫੰਡੇਬਲ, ਅੱਛਾ, ਉਹ ਅਸੀਂ ਗਰੰਟੀ ਦਿੰਦੇ ਹਾਂ ਜਿਹੜੇ ਸਾਡੇ ਨਾਲ ਕਸਟਮਰ ਜੁੜੇ ਹੋ ਆ, ਉਹਨਾਂ ਨੂੰ ਉਸ ਵੇਲੇ ਤੋਂ ਹੀ ਪਤਾ, 2013-14 ਤੋਂ ਮੈਂ ਯੂਨੀਵਰਸਿਟੀ ਲੈਵਲ ਤੇ ਗਿਆ, ਉਸੇ ਵੇਲੇ ਤੋਂ ਪਤਾ। ਬਹੁਤੇ ਕਿਸਾਨਾਂ ਕੋਲ ਇਹ ਚੱਲ ਰਹੀਆਂ ਹੋਣਗੀਆਂ, ਆਪਣਾ ਕਮੈਂਟ ਕਰਕੇ ਵੀ ਦੱਸਿਓ ਵੀ ਕਿਵੇਂ ਚੱਲਦੀਆਂ ਨੇ। ਤੇ ਬਾਕੀ ਆਪਾਂ ਗੱਲ ਪ੍ਰਾਈਜ਼ ਦੀ ਕਰ ਰਹੇ ਸੀਗੇ, ਸਰ ਪ੍ਰਾਈਜ਼ ਇਸ ਵੇਲੇ ਹੈ ਨਾ ਸਾਡਾ ਜ਼ੋਰ ਇਹ ਹੁੰਦਾ ਵੀ ਅਸੀਂ ਇੱਥੇ ਘੱਟ ਤੋਂ ਘੱਟ CNC ਓਪਰੇਟਡ ਲੋਹਾ ਕੱਟ ਕੇ ਨਾ ਲਾਈਏ, ਠੀਕ ਹੈ, ਕਿਉਂਕਿ ਜੇ ਅਸੀਂ CNC ਓਪਰੇਟਡ ਕਰਾਂਗੇ ਕਿਤੇ ਨਾ ਕਿਤੇ ਇਹਦੀ ਕੋਸਟਿੰਗ ਪਲੱਸ ਹੋਊਗੀ, ਹੈ ਨਾ, ਆਪਾਂ ਉਸ ਚੀਜ਼ ਨੂੰ ਕੋਸਟਿੰਗ ਨੂੰ ਵਧਾਉਣਾ ਨਹੀਂ ਚਾਹੁੰਦੇ, ਇਸ ਕਰਕੇ ਅਸੀਂ CNC ਯੂਜ਼ ਨਹੀਂ ਕਰਦੇ। ਓਕੇ, ਜ਼ਿਆਦਾ ਤੋਂ ਜ਼ਿਆਦਾ ਫਰਮਸ ਇਹੀ ਕਰਦੀਆਂ ਵੀ ਆਪਣੀ ਸ਼ੋਅ ਆਫ ਨੂੰ ਵਧਾਉਣ ਦੇ ਲਈ, ਉਹਦੇ ਲਈ ਇਹੀ ਕਰਦੇ ਆ ਵੀ ਆਪਾਂ CNC ਲਾਈਏ, ਅਸੀਂ CNC ਦੇ ਲਈ ਨਹੀਂ ਜਾਂਦੇ, ਜਿੰਨਾ ਹੋ ਸਕੇ ਲੋਹੇ ਨੂੰ ਬੇਸਿਕਲੀ ਅਤੇ ਸਿੰਪਲੀ ਤਰੀਕੇ ਨਾਲ ਕੱਟ ਕੇ ਉਹਦੇ 'ਤੇ ਮਿਹਨਤ ਕਰਕੇ ਆਪਾਂ ਪ੍ਰੋਡਕਟ ਬਣਾਈਏ, ਤਾਂ ਕਿ ਉਹ ਚੀਪ ਪਵੇ, ਟੈਕਨੀਕਲੀ ਸਹੀ ਹੋਵੇ, ਸਸਤਾ ਪਵੇ ਗਾਹਕ ਨੂੰ। ਜੇ ਉਹ ਮਹਿੰਗਾ ਪਊਗਾ, ਟੈਕਨੀਕ ਤਾਂ ਸਰ ਸੇਮ ਰਹਿਣੀ ਆ, ਆਪਾਂ ਲੋਹੇ ਨੂੰ ਇੱਧਰ ਲਾਤਾ ਉੱਧਰ ਲਾਤਾ ਉਸ ਚੀਜ਼ ਦੇ ਪਿੱਛੇ ਨਾ ਜਾਈਏ, ਆਪਾਂ ਉਸ ਚੀਜ਼ ਦੇ ਪਿੱਛੇ ਜਾਈਏ ਟੈਕਨੀਕ ਪਿੱਛੇ, ਜਿਹੜੀ ਸਾਡੀ ਟੈਕਨੀਕ ਆ ਅੱਜ ਵਰਲਡ ਵਾਈਡ ਫੇਮਸ ਹੋਈ ਹੋਵੇ, ਕਿਉਂਕਿ ਛੋਟੇ ਟਰੈਕਟਰ ਨਾਲ ਚੱਲੂਗੀਆਂ ਤਾਂ ਆਟੋਮੈਟਿਕ ਕਸਟਮਰ ਦਾ ਤੇਲ ਬਚੂਗਾ, ਸਮਾਂ ਬਚੂਗਾ, ਕਿਉਂਕਿ ਬਹਾਈ ਵੱਧ ਜਾਣੀ ਆ, ਬਿਲਕੁਲ ਸਮਾਂ ਵੀ ਵੱਧ ਜਾਣਾ ਤੇਲ ਵੀ ਵੱਧ ਜਾਣਾ। ਅਤੇ ਬਾਕੀ ਜਿਹੜੀ ਮੈਨੂੰ ਇੱਥੇ ਖਾਸ ਇੱਕ ਚੀਜ਼ ਜਿਹੜੀ ਬਾਈ ਹੋਰਾਂ ਦੀ ਵਧੀਆ ਲੱਗੀ ਵੀ ਅੱਜ ਕੱਲ੍ਹ ਕੀ ਹੈਗਾ ਵੀ ਡਿਮਾਂਡ ਜਿਹੜੀ ਚੀਜ਼ ਦੀ ਹੁੰਦੀ ਹੈਗੀ ਬੰਦਾ ਉਸ ਚੀਜ਼ ਦੇ ਵਿੱਚ ਹੀ ਪੈ ਜਾਂਦਾ, ਪਰ ਹੁੰਦਾ ਪਰਫੈਕਟ ਉਹ ਇੱਕ ਚੀਜ਼ ਦੇ ਵਿੱਚ ਹੀ ਆ। ਬਾਈ ਹੋਰਾਂ ਨੇ ਇਸ ਚੀਜ਼ ਨੂੰ ਬੜੇ ਚੰਗੇ ਢੰਗ ਦੇ ਨਾਲ ਮੇਨਟੇਨ ਰੱਖਿਆ ਹੋਇਆ ਹੈਗਾ। ਜੇ ਇਹ ਡਿਸਕ ਹੈਰੋ ਬਣਾਉਂਦੇ ਨੇਗੇ ਤਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਵੀ ਚਾਰੇ ਪਾਸੇ ਹੈਰੋ ਹੀ ਹੈਰੋ ਪਈਆਂ ਨੇ, ਕਿਸੇ ਹੋਰ ਚੀਜ਼ ਦੇ ਨਾਲ ਪੰਗਾ ਨਹੀਂ ਲਿਆ ਹੋਇਆ ਹੈਗਾ। ਰਿਜਰ ਜ਼ਰੂਰ ਬਣਾਇਆ ਹੈਗਾ ਪਰ ਉਹ ਇਸੇ ਕੈਟੇਗਰੀ ਦੀ ਚੀਜ਼ ਇੱਕ ਆ ਗਈ, ਉਹੀ ਬਣਾ ਰਹੇ ਨੇ, ਕਿਉਂਕਿ ਹੋਰ ਤਾਂ ਨਹੀਂ ਆਪਣਾ ਕੋਈ ਪ੍ਰੋਡਕਟ ਆ ਰਿਹਾ। ਪ੍ਰੋਡਕਟ ਭਾਜੀ ਮੈਂ ਅਸੀਂ ਬਣਾਉਂਦੇ ਸੀਗੇ ਸਾਰਾ ਕੁਛ, 2014 ਤੋਂ ਬਾਅਦ ਮੈਂ ਸਾਰਾ ਕੁਛ ਬੰਦ ਕਰ ਦਿੱਤਾ ਸੀ, ਠੀਕ ਹੈ, ਰਿਪੇਅਰ ਵੀ ਕਰਦੇ ਸਾਰਾ ਕੰਮ ਕਰਦੇ ਸੀ, ਪਰ ਨਹੀਂ ਉਸ ਤੋਂ ਬਾਅਦ 2014 ਤੋਂ ਬਾਅਦ ਮੈਂ ਸਾਰਾ ਹੀ ਇੱਕੋ ਹੀ, ਕਿਉਂਕਿ ਮੇਰਾ ਇੱਕ ਫੋਕਸ ਸੀਗਾ ਵੀ ਮੈਂ ਇੱਕ ਚੀਜ਼ 'ਚ ਪਰਫੈਕਸ਼ਨ ਜਿਹੜੀ ਚੀਜ਼ 'ਚ ਮੈਂ ਹੈ ਮੈਂ ਉਸ ਨੂੰ ਹੀ ਅੱਗੇ ਲੈ ਕੇ ਆਵਾਂ, ਠੀਕ ਹੈ, ਤਾਂ ਕਰਕੇ ਮੈਂ ਖਲਾਰਾ ਨਹੀਂ ਰੱਖਿਆ, ਕਿਉਂਕਿ ਆਪਣੇ ਇੱਕ ਤਾਂ ਕਸਟਮਰ ਨੂੰ ਸਮਝਾਉਣਾ ਸੌਖਾ, ਆਪਣੇ ਵਰਕਰ ਨੂੰ ਸਮਝਾਉਣਾ ਸੌਖਾ, ਵਰਕ ਤੋਂ ਪਰਫੋਰਮੈਂਸ ਲੈਣੀ ਕਰ ਵਰਕਰ ਤੋਂ ਉਹ ਸੌਖੀ ਆ, ਜਿਹਦੇ ਕਰਕੇ ਅਸੀਂ ਮੈਂ ਥੋੜ੍ਹੀ ਲੇਬਰ ਨਾਲ ਜ਼ਿਆਦਾ ਕੰਮ ਲੈਂਦਾ ਇਸ ਕਰਕੇ। ਅਤੇ ਇੱਕ ਆਪਣਾ ਇਹਦੇ 'ਤੇ ਵੀ ਆਪਾਂ ਕਹਿ ਦਈਏ ਵੀ R&D ਲਗਾਤਾਰ ਚੱਲਦੀ ਰਹਿੰਦੀ, ਇੱਥੇ ਤਾਂ ਸਾਡੀ ਫੋਕਸ ਰਹਿੰਦੀ ਹੈ, ਸਾਡੀ ਇਹਦੇ ਸਾਹਮਣੇ PhD ਵਾਲਾ ਕੰਮ ਹੋਇਆ ਇਹਦੇ 'ਤੇ, ਅੱਛਾ, ਕਿ ਇਹਦੇ 'ਤੇ ਸਾਡਾ ਸਾਰਾ ਜ਼ੋਰ ਆ, ਠੀਕ ਹੈ, ਐਰੋ 'ਤੇ, ਕਿਉਂਕਿ ਹਰ ਵਾਰ ਕੋਈ ਨਾ ਕੋਈ ਨਵੀਂ ਚੀਜ਼ ਇਨੋਵੇਟਿਵ ਲੈ ਕੇ ਆਉਣੀ ਉਹ ਸਾਡਾ ਇੱਕ ਮੇਨ ਕੰਮ ਆ, ਉਹਨੂੰ ਚੀਪ ਰੱਖਣਾ ਕਿਤੇ ਨਾ ਕਿਤੇ, ਉਹਨੂੰ ਸਸਤਾ ਰੱਖਣਾ ਇਹ ਵੀ ਸਾਡਾ ਕਿਤੇ ਨਾ ਕਿਤੇ ਰਹਿੰਦਾ। ਸੋ ਵੀਰੋ ਕਿਵੇਂ ਲੱਗੀ ਤੁਹਾਨੂੰ ਇਹ ਵੀਡੀਓ ਪੂਰੀ? ਆਪਣਾ ਕਮੈਂਟ ਜ਼ਰੂਰ ਕਰਿਓ ਅਤੇ ਜਿਹੜੇ ਵੀਰਾਂ ਕੋਲ ਬਾਈ ਹੋਰਾਂ ਦੀਆਂ ਹੈਰੋ ਚੱਲਦੀਆਂ ਨੇਗੀਆਂ ਉਹ ਆਪਣਾ ਫੀਡਬੈਕ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ।
ਤੇ ਸ਼ੇਅਰ ਅੱਗੇ ਜ਼ਰੂਰ ਕਰਿਓ। ਇਹ ਤੁਹਾਡੇ ਚੈਨਲਾਂ ਦੇ ਵਿੱਚ ਬੇਨਤੀ ਹਮੇਸ਼ਾ ਹੀ ਰਹਿੰਦੀ ਹੈਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ।